कुड़मुड़ी फेम शंकर सानी जी मानु कौन संभालू जे पुत भी तुर जान गए मापे कौन संभालू जे पुत भी तुर जान गए कभी कॉलेज तो उन्होंने लव एट फर्स्ट साइट होया था संडे का दिन एक अजिहा होंदा ना जिद्दन मेरा कोई काम करन नूं दिल नहीं करदा कि उस दिन मैनूं सारे काम करने पैंदे तुहाडा संडे है ना ओह बहुत चंगा दिन है वाला दिन सारी दुनिया दे लई सानूं छुट्टी ना मिली तेरी याद तों कुड़े तुसीं सिंगर ना होंदे ते की होंदे जे सिंगर होंदा ते माली होंदा जी मैनूं माली प्यारा शख्स मेरी वाइफ है जी ओह भी सिंगिंग करदे है जी ओह सिर्फ मुक्स करदे है सत श्री अकाल जी मैं हां तुहाडी अपनी तरनजीत ते आज मेरे नाल मौजूद ने ओ जिन्हां ने कई हिट सॉन्ग्स इंडस्ट्री नूं दित्ते ने जी हां मैं गल कर रही हां कुड़ी कुड़मुड़ी फेम शंकर सानी जी दी तुहाडा बहुत-बहुत स्वागत है जी पीटीसी पंजाबी ते थैंक यू सत श्री अकाल जी सत श्री अकाल सर सब तो पहला तो तुहानूं बहुत-बहुत मुबारकां तुहाडा नवां सॉन्ग आ रहा है टोरंटो दीआं रोडां ते बहुत ही कमाल दा सॉन्ग है मैं सुनिया थोड़ा जिहा मैनूं बड़ा चंगा लग्गिया ते सब तो पहला सवाल मेरा यही है कॉन्सेप्ट कित्थों आया मतलब टोरंटो ही क्यों चूज़ कीता तुसीं इह गीत मैं इस करके लिखिया क्योंकि काफी लोग इस वेले जा रहे हैं कैनेडा नूं बच्चे पढ़ पढ़ के कॉलेजां तों जांदे आ ते ओह अजकल बहुत ज्यादा चल रहा ट्रेंड ते मेरे दिमाग च भी काफी देर तो ये लाइन सी असीं बैठे सी ते म्यूजिक एक दिन तैयार कीता ते ओह बहुत सोहना गाना बन गया हाँ। ते उसा वीडियो शूट कर लिया बिल्कुल सर और सानू भी बहुत कमाल दा सॉन्ग लग रहा है बट मेरा ये सवाल है कि तुहानू भी टोरंटो बहुत पसंद है क्योंकि तुसी टोरंटो ही चूज कीता है बड़ी सारी कंट्रीज है ना लेकिन तुसी पर्सनली मैं सारी तकरीबन कंट्रीज देखी है पर टोरंटो बहुत ही खूबसूरत जगह है बहुत खूबसूरत जगह ओके मतलब मेनू जाना चाहिए उठे एक बार बहुत खूबसूरत है बहुत ही नीट एंड क्लीन और खूबसूरत कमाल दी जगह ते तुसी जानते रहंदे हो अक्सर मैं गया दो चार बार अच्छा सर सॉन्ग की गल की जाए जिम्मे की तुम दसा की म्यूजिक सी और तुसी काफी टाइम तो सोच के रखा से सॉन्ग ते हुण जिस तरीके नाल सॉन्ग की गल की जाए कौन कौन इस सॉन्ग का हिस्सा ने सॉन्ग डायरेक्ट किहदे वल्लों किया गया अगर वीडियो की गल ने इन्हां नूं डायरेक्ट किया एमएलपी वाले ने ते लिखा तो जब मैं ही कंपोज भी मैं ही किया हां जी ते विनय जी है विनय जी उन्हां दा संगीत है ते बाकी गायत्री जी ते देव उन्हां विच एक्टिंग कर रहे हैं हाँ जी ते बहुत सिखो साहब दा गुरप्रीत जी दा इहदे विच ओह है कॉन्सेप्ट है राइट बहुत ही खूबसूरत तुसी देखोगे तानू पता नहीं लगेगा कदों 2 मिनट दा गाना निकल गया वेरी नाइस फास्ट चल रहा है एग्जैक्टली हां बिल्कुल और ऑफ कोर्स जो आजकल यूथ जो है टोरंटो दा रुख कर रहा है कनाडा दा रुख कर रहा है उन्होंने तो बहुत पसंद आएगा ये सॉन्ग सो एक बार हुण असीं इन्नी तारीफ कर रहे हैं सॉन्ग दी है ना तो क्यों ना एक बार हो जाए दर्शकां दे लई खड़ जानी डायमंड रिंग भी दवा दूं खड़ जानी डायमंड रिंग भी दवा दूं अजे माड़ी मोटी चलती कमाई नहीं टोरंटो दिया रोडा उत्ते गेड़िया लवां आइलेट्स वाली चलदी पढ़ाई नी टोरंटो दिया रोडा उत्ते गेड़िया लवां आइलेट्स वाली चलदी पढ़ाई नी नी थोड़ा होर हो जुआ स्टैंड नी कल्ला कल्ला लै दूंगा ब्रांड नी होण वाली तेरे यार दी चढ़ाई नी टोरंटो दिया रोडा उत्ते गेड़िया लवां आइलेट्स वाली चलदी पढ़ाई नी क्या बात है आईलेट्स वाली चल दी पढ़ाई नहीं क्या बात है जी क्या बात है बहुत ही कमाल दे लिरिक्स भी है और सॉन्ग भी बहुत बढ़िया हैगा सो तुसी दस्या कि जिवें कि सॉन्ग दी गल कीती जाए मैं अगर शंकर सानी जी दे हर सॉन्ग दी गल करां ते एक दिन चासा देखने एक एक मिलियन व्यूज आ रहे ने और यू नो पीपल आर लाइकिंग योर सॉन्ग्स होने वाले नहीं पहला वाले भी जेडे रिलीज हुए सॉन्ग है टोटल तकरीबन 1 मिलियन दे आसपास पर डे चंडीगढ़ शंकर सानी जी का मैं कहना चाह रही थी कि कभी कॉलेज तो लव एट फर्स्ट साइट होया तुहानू
ਕੋਈ ਫਰੈਂਡ ਸੀਗਾ ਜੀ ਕੋਈ ਲਵ ਦਾ ਨਹੀਂ ਹਾਂ ਸਾਰੇ ਹੀ ਕਹਿੰਦੇ ਆ ਜਦ ਚੱਕਰ ਆਉਂਦਾ ਨਾ ਇਹਦਾ ਤਾਂ ਫਰੈਂਡ ਸੀ ਲਵ ਲਵ ਨਹੀਂ ਸੀਗਾ ਚਲੋ ਤੇ ਸਭ ਤੋਂ ਪਹਿਲਾਂ ਅਸੀਂ ਮੱਛਲੀ ਸੁਣਾਗੇ ਉਹ ਮੱਛਲੀ ਦੁਕਾਨੀ ਉੱਤੇ ਬੈਠੀ ਸੁਨਿਆਰੇ ਕਹਿੰਦੀ ਕੁੜੀ ਨਾ ਕੁੜੀ ਨਾ ਕੁਰੈਣ ਮੈਨੂੰ ਆਹਾਈ ਓ ਰੋਵੇ ਮੱਛਲੀ ਹੀ ਹਾਏ ਓਏ ਮੱਛਲੀ ਹੀ ਹਾਏ ਓਏ ਉਹ ਸੋਚਿਆ ਸੀ ਸੋਹਣੀ ਜਿਹੀ ਕੁੜੀ ਕੋਲੇ ਜਾਊ ਸੋਚਿਆ ਸੀ ਸੋਹਣੀ ਜਿਹੀ ਕੁੜੀ ਕੋਲੇ ਜਾਊ ਬੈਠੀ ਬੂਹੇ ਉੱਤੇ ਨਜ਼ਰ ਅਟਕਾ ਹਾਈ ਓ ਰੋਵੇ ਮੱਛਲੀ ਹੀ ਹਾਏ ਓਏ ਮੱਛਲੀ ਹੀ ਹਾਏ ਸਭ ਤੋਂ ਪਹਿਲੇ ਗਿਟਾਰ ਮੈਂ ਯੂਜ ਕੀਤੀ ਸੀ ਪੰਜਾਬੀ ਗਾਣੇ ਚ ਤੇ ਹੁਣ ਹੁੰਦੀ ਉਸਤਾਦ ਦੀ ਹੋਈ ਹੁੰਦੀ ਜਾ ਰਹੀ ਹੈ ਵੈਰੀ ਨਾਈਸ ਦੇਖੋ ਕਨਸੈਪਟ ਇਹਨਾਂ ਦਾ ਸੀਗਾ ਕਿ ਗਿਟਾਰ ਯੂਜ ਕੀਤੀ ਜਾਏ ਕਿਉਂਕਿ ਅਕਸਰ ਅਸੀਂ ਜਿਹੜੇ ਪਹਿਲਾਂ ਗਾਣੇ ਦੇਖਦੇ ਸੀਗੇ ਉਹਦੇ ਚ ਗਿਟਾਰ ਦਾ ਟ੍ਰੈਂਡ ਨਹੀਂ ਸੀਗਾ ਤੇ ਕਿਹਾ ਜਾ ਸਕਦਾ ਕਿ ਗਿਟਾਰ ਦਾ ਟ੍ਰੈਂਡ ਜੋ ਹੈ ਸ਼ੰਕਰ ਸਾਹਨੀ ਸੀ ਲੈ ਕੇ ਆਇਆ ਉਹ ਬਸ ਮੈਂ ਐਕਚੁਅਲੀ ਗਿਟਾਰਿਸਟ ਸੀਗਾ ਮੈਂ ਕਰੀਬਨ 500 ਐਲਬਮ ਦੇ ਵਿੱਚ ਹੋਰ ਸਿੰਗਰਾਂ ਨਾਲ ਗਿਟਾਰ ਵਜਾਉਂਦਾ ਸੀ ਸਟੂਡੀਓ ਚ ਤੇ ਉਹ ਤਕਰੀਬਨ 500 ਉਦੋਂ ਇੱਕ ਦਿਨ ਜੀ 8 ਗਾਣੇ ਗਾ ਦਿੰਦੇ ਸੀ ਸਾਰੇ ਸਿੰਗਰ ਬਿਲਕੁਲ ਬਿਲਕੁਲ ਇਹ ਉਹ ਪੁਰਾਣੀ ਗੱਲ ਹੈ ਸ਼ੁਰੂ ਕੀਤੀ ਸੀਗੀ ਹੈ ਨਾ ਉਸ ਤੋਂ ਬਾਅਦ ਤੁਹਾਨੂੰ ਕਈ ਆਫਰਸ ਆਉਣ ਲੱਗੇ ਤੇ ਸ਼ੁਰੂ ਤੋਂ ਸ਼ੰਕਰ ਸਾਹਨੀ ਨੇ ਸੋਚਿਆ ਸੀ ਕਿ ਮੈਂ ਸਿੰਗਰ ਹੀ ਬਣੂੰਗਾ ਮਤਲਬ ਬਚਪਨ ਚ ਵੀ ਤੁਸੀਂ ਇੱਧਰ ਰਿਆਜ਼ ਕਰਨਾ ਸ਼ੁਰੂ ਕਰਤਾ ਸੀਗਾ ਮੇਰੇ ਫਾਦਰ ਐਕਚੁਅਲੀ ਹੁਸ਼ਿਆਰਪੁਰ ਦੁਆਬੇ ਚ ਹੁਸ਼ਿਆਰਪੁਰ ਹੈਡ ਆਫ ਦਾ ਮਿਊਜ਼ਿਕ ਡਿਪਾਰਟਮੈਂਟ ਸੀਗੇ ਓਕੇ ਤੇ ਉਹ ਸੰਗੀਤ ਦਾ ਮਾਹੌਲ ਸਾਡੇ ਘਰ ਚ ਸੀਗਾ ਤੇ ਉਹ ਸੰਗੀਤ ਸੀਗਾ ਹੀ ਪਰ ਉਹ ਚਾਹੁੰਦੇ ਸੀ ਮੈਂ ਇੰਜੀਨੀਅਰਿੰਗ ਕਰਾਂ ਹਾਂ ਤੇ ਇਸ ਲਈ ਮੈਂ ਚੰਡੀਗੜ੍ਹ ਆ ਗਿਆ ਹਾਂ ਤੇ ਉੱਥੇ ਫਿਰ ਮਿਊਜ਼ਿਕ ਦੁਬਾਰਾ ਸ਼ੁਰੂ ਹੋ ਗਿਆ ਇੰਜੀਨੀਅਰਿੰਗ ਫਿਰ ਤੁਸੀਂ ਪੂਰੀ ਨਹੀਂ ਕੀਤੀ ਨਹੀਂ ਮੈਂ 2 ਸਾਲ ਜੌਬ ਵੀ ਕੀਤੀ ਪੂਰੀ ਵੀ ਕੀਤੀ ਅੱਛਾ 2 ਸਾਲ ਜੌਬ ਵੀ ਕੀਤੀ ਫਿਰ ਉਸ ਤੋਂ ਬਾਅਦ ਕੁੜੀ ਕੁਰਮਰੀ ਦੀਪ ਸੋਲਿਆਂ ਨੇ ਗਾਣਾ ਹਿੱਟ ਹੋ ਗਿਆ ਉਹ ਬਹੁਤ ਜ਼ਿਆਦਾ ਜਵਾਹਰ ਜੀ ਮਿਊਜ਼ਿਕ ਡਾਇਰੈਕਟਰ ਸੀ ਬਿਲਕੁਲ ਸਰੋਜ ਖਾਨ ਜੀ ਸਾਰਿਆਂ ਨੇ ਬੜਾ ਸਪੋਰਟ ਕੀਤਾ ਇਸ ਗਾਣੇ ਨੂੰ ਹਾਂ ਬਿਲਕੁਲ ਉਸ ਗਾਣੇ ਨੂੰ ਇਹ ਉਹਨਾਂ ਨੇ ਨਹੀਂ ਅਸੀਂ ਵੀ ਬਹੁਤ ਸਪੋਰਟ ਕੀਤਾ ਮੇਰਾ ਸਭ ਤੋਂ ਆਲ ਟਾਈਮ ਫੇਵਰਿਟ ਹੈ ਕੁੜੀ ਗੁਰਮੁਰੀ ਹੋ ਜਾਏ ਓ ਹਾਂ ਹੋ ਕੁੜੀਆ ਇੱਕ ਨਗੀਨਾ ਭੁੱਲ ਗਿਆ ਮੈਂ ਤਾਂ ਖਾਣਾ ਪੀਣਾ ਜਿਹਨੂੰ ਵੇਖ ਕੇ ਆਏ ਪਸੀਨਾ ਯਾਰ ਕੁੜੀ ਗੁਰਮੁਰੀ ਕਰੇ ਦੀਵਾਨਾ ਰੱਬ ਨੇ ਰੂਪ ਦਿਆ ਹਮ ਸੁਹਾਨਾ ਕੁਛ ਖੱਟੀ ਕੁਛ ਮਿੱਠੀ ਹੈ ਹਾਏ ਹੋਏ ਹਾਏ ਹੋਏ ਕੁਛ ਖੱਟੀ ਕੁਛ ਮਿੱਠੀ ਹੀ ਹੈ ਲੱਗਦੀ ਅੰਗੂਰ ਦਾ ਦਾਣਾ ਯਾਰ ਕੁੜੀ ਕੁਮਰੀ ਹਾਏ ਹੋਏ ਯਾਰ ਕੁੜੀ ਕੁਮਰੀ ਹਾਏ ਹੋਏ ਯਾਰ ਕੁੜੀ ਕੁਮਰੀ ਅੱਛਾ ਕੁੜੀ ਕੁਰਮੁਰੀ ਕਿਉਂ ਉਹ ਸਾਡੇ ਰਾਈਟਰ ਸੀਗੇ ਦੇਵ ਕੋਹਲੀ ਸਾਹਿਬ ਹਾਂ ਤੇ ਮੈਂ ਉਹਨਾਂ ਦੇ ਕੋਲ ਗਿਆ ਮੈਂ ਕਿਹਾ ਜੀ ਗਾਣਾ ਸੁਣਾਓ ਕਹਿੰਦੇ ਆਹ ਗਾਣਾ ਮੈਂ ਲਿਖਿਆ ਤਕਰੀਬਨ ਕਾਫੀ ਬਜ਼ੁਰਗ ਸੀ ਉਹਦੇ 70 ਸਾਲ ਦੇ ਸੀ ਮੈਂ ਕਿਹਾ ਅੱਛਾ ਤੇ ਅਸੀਂ ਉਹਨਾਂ ਦੇ ਘਰ ਗਏ ਤੇ ਉਹ ਉਹਨਾਂ ਨੇ ਆਹ ਗਾਣਾ ਦਿੱਤਾ ਤੇ ਸਾਰੀ ਕੰਪਨੀ ਬਾਰੇ ਸਾਰੇ ਬੈਠੇ ਸੀਗੇ ਠੀਕ ਹੈ ਕੁੜੀ ਗੁਰਮੁਰੀ ਵਰਡ ਨਹੀਂ ਆਇਆ ਕਦੀ ਯੂਜ਼ ਬਿਲਕੁਲ ਬਹੁਤ ਐਪਰੀਸੀਏਸ਼ਨ ਇਸ ਸੌਂਗ ਨੂੰ ਵੀ ਮਿਲਿਆ ਹੈ ਔਰ ਸ਼ੰਕਰ ਸਾਹਨੀ ਜੀ ਅਗਰ ਅਸੀਂ ਬਾਲੀਵੁੱਡ ਦੀ ਵੀ ਗੱਲ ਕਰੀਏ ਤੇ ਸਨੀ ਦਿਓਲ ਭਾਜੀ ਦੀ ਇੱਕ ਫਿਲਮ ਆਈ ਸੀ ਚੈਂਪੀਅਨ ਉਹਦੇ 'ਚ ਤੁਹਾਡਾ ਇੱਕ ਗੀਤ ਹੈਗਾ ਜੱਟ ਲੁੱਟਿਆ ਗਿਆ ਤੇ ਅਗਰ ਮੈਂ ਗੱਲ ਕਰਾਂ ਬਾਲੀਵੁੱਡ ਐਕਟਰਸ ਦੀ ਤੇ ਸਨੀ ਪਾਜੀ ਦੀ ਤੁਸੀਂ ਕਹਿੰਦਾ 2.5 ਕਿਲੋ ਕਾ ਹਾਜ ਮੇਰੇ ਫੇਵਰਿਟ ਹੈ ਜੀ ਸਭ ਤੋਂ ਫੇਵਰਿਟ ਸੋ ਤੁਹਾਡੇ ਫੇਵਰਿਟ ਹੈ ਸਭ ਤੋਂ ਧਨਵਿੰਦਰ ਜੀ ਔਰ ਅੱਛਾ ਫੇਵਰਿਟ ਐਕਟਰਸ ਜੋ ਫੈਮਿਲੀ ਹਾਂ ਜੀ ਓਕੇ ਅਗਰ ਮੈਂ ਬਾਲੀਵੁੱਡ ਐਕਟਰਸ ਦੀ ਗੱਲ ਕਰਾਂ ਬਾਲੀਵੁੱਡ ਸਾਰੇ ਅੱਛੇ ਜੀ ਦਿਲਜੀਤ ਆਈ ਲਾਈਕ ਵੈਰੀ ਮਚ ਓਕੇ ਐਨ ਐਕਟਰਸ ਐਕਟਰਸ ਨੀਰੂ ਇਜ਼ ਵੈਰੀ ਗੁੱਡ ਹੀਰੋ ਇਜ਼ ਵੈਰੀ ਗੁੱਡ ਓਕੇ ਸੋ ਪੰਜਾਬੀ ਫੂਡ ਦੀ ਜਿੱਥੇ ਪੰਜਾਬੀ ਦੋ ਇਕੱਠੇ ਹੋ ਜਾਂਦੇ ਨਾ ਤੇ ਪੰਜਾਬੀ ਫੂਡ ਦਾ ਜ਼ਿਕਰ ਜ਼ਰੂਰ ਹੁੰਦਾ ਹੈ ਤੇ ਤੁਸੀਂ ਵੀ ਪੰਜਾਬੀ ਮੈਂ ਵੀ ਪੰਜਾਬੀ ਫੇਵਰੇਟ ਕੀ ਹੈ ਤੁਹਾਡਾ ਮੇਰਾ ਰਾਜਮਾ ਚੌਲ ਫੇਵਰੇਟ ਹੈ ਜੀ ਅੱਜ ਹੀ ਖਾਧੇ ਮੈਂ ਠੀਕ ਹੈ ਸੋ ਰਾਜਮਾ ਚਾਵਲ ਇਹਨਾਂ ਦੇ ਫੇਵਰੇਟ ਹੈ ਔਰ ਇਹਨਾਂ ਦੀ ਜਿਹੜੀ ਸਿੰਗਿੰਗ ਹੈ ਇਹਨਾਂ ਦੇ ਸੌਂਗਸ ਹੈ ਉਹ ਮੇਰੇ ਫੇਵਰੇਟ ਨੇ ਇੱਕੋ ਮੰਗਿਆ ਸੀ ਯਾਰ ਰੱਬਾ ਮੰਗਿਆ ਸੀ ਪਿਆਰ ਇੱਕੋ ਮੰਗਿਆ ਸੀ ਯਾਰ ਹੱਥ ਜੋੜ ਕਹੇ ਨਹੀਂ ਉਹ ਤੇਰਾ ਰਾਜ ਮੰਗਿਆ ਹਾਏ ਨਹੀਂ ਉਹ ਤੇਰਾ ਤਾਜ ਮੰਗਿਆ ਸ਼ਿਮਲੇ ਗਏ ਸੀ ਸ਼ੂਟ ਕਰਨ ਚਹਿਲ ਪੈਲਸ ਜਿਹੜਾ ਹੋਟਲ ਹੈ ਉਹ ਅਸੀਂ ਬੁੱਕ ਕੀਤਾ ਸੀ ਸਾਰਾ ਹੀ ਹੋਟਲ ਤੇ ਉੱਥੇ 7 ਦਿਨ ਮੀਂਹ ਪੈਂਦਾ ਰਿਹਾ ਸਾਡੀ ਸ਼ੂਟਿੰਗ ਨਹੀਂ ਹੋ ਸਕੀ ਤੇ 7 ਦਿਨ ਬਾਅਦ 8ਵੇਂ ਦਿਨ ਵੀ ਉੱਥੇ ਧੁੱਪ ਨਿਕਲੀ ਤੇ ਫਿਰ
7 ਦਿਨ ਪੂਰੀ ਟੀਮ ਗਈ ਸੀ ਕਿ ਬਸ ਪੂਰੀ ਭਰ ਕੇ ਲਗਾਈ ਸੀ ਅਸੀਂ ਕਿ ਕਿਤੇ ਵੀ ਕੈਂਪਿੰਗ ਕਰ ਲਵਾਂਗੇ ਹਾਂ ਐਗਜ਼ੈਕਟਲੀ ਕੁੱਕ ਵਗੈਰਾ ਨਾਲ ਲਗਾਏ ਸੀ ਅੱਛਾ ਓਕੇ ਪੂਰੇ ਕੁੱਕ ਵਗੈਰਾ ਨਾਲ ਫੁੱਲ ਇੰਜੋਏ ਕੀਤਾ ਹੈ ਇੰਜੋਏ ਤਾਂ ਹੋਇਆ ਨਹੀਂ ਜੀ ਇੰਨਾ ਵੀ ਪਿਆ ਕਿ ਬਸ ਦੇ ਸ਼ੀਸ਼ੇ ਟੁੱਟ ਗਏ ਅੱਛਾ ਤੇ ਬੜਾ ਪਰੇਸ਼ਾਨ ਹੈ 7 ਦਿਨ ਸ਼ੂਟਿੰਗ ਨਹੀਂ ਹੋ ਪਾਈ ਅਸੀਂ ਟ੍ਰੇਨ ਦੇ ਵੀ ਸ਼ਾਟ ਲੈਣੇ ਸੀ ਟ੍ਰੇਨ ਨਹੀਂ ਸ਼ੂਟ ਹੋਈ ਪਾਈ ਆਖਿਰਕਾਰ ਫਿਰ ਗਾਣਾ ਇੰਨਾ ਮੁਸ਼ਕਲ ਨਾਲ ਸ਼ੂਟ ਹੋਇਆ ਤੇ ਬਹੁਤ ਹੀ ਜਿਆਦਾ ਇਹਦਾ ਪਿਆਰ ਮਿਲਿਆ ਬਹੁਤ ਜਿਆਦਾ ਹਿੱਟ ਹੋਇਆ ਕਹਿੰਦੇ ਨਾ ਕਿ ਇੰਨੀ ਮਿਹਨਤ ਜਿੱਥੇ ਲੱਗੀ ਹੋਵੇ ਤਾਂ ਪਿਆਰ ਤਾਂ ਮਿਲਣਾ ਹੀ ਸੀਗਾ ਔਰ ਵੈਸੇ ਵੀ ਹਰ ਸੌਂਗ ਨੂੰ ਜਦ ਅਸੀਂ ਸ਼ੂਟ ਕਰਦੇ ਹਾਂ ਕੋਈ ਫਿਲਮ ਦੀ ਸ਼ੂਟਿੰਗ ਹੋਵੇ ਜਾਂ ਸੌਂਗ ਦੀ ਸ਼ੂਟਿੰਗ ਹੋਵੇ ਇੱਕ ਸਟੋਰੀ ਹੁੰਦੀ ਹੈ ਨਾ ਕੁਝ ਮੂਮੈਂਟਸ ਹੁੰਦੇ ਬਿਊਟੀਫੁਲ ਮੂਮੈਂਟਸ ਜੋ ਅਸੀਂ ਚੈਰਿਸ਼ ਕਰਨਾ ਚਾਹੁੰਦੇ ਹਾਂ ਹਮੇਸ਼ਾ ਸਾਡੇ ਜ਼ਿਹਨ 'ਚ ਰਹਿਣ ਤੇ ਜਿਹੜਾ ਟੋਰਾਂਟੋ ਦੀਆਂ ਰੋਡਾਂ ਤੁਸੀਂ ਸੌਂਗ ਸ਼ੂਟ ਕੀਤਾ ਇਹਦੇ 'ਚ ਕੋਈ ਅਜਿਹਾ ਮੂਮੈਂਟ ਜੋ ਕਿ ਤੁਸੀਂ ਦਰਸ਼ਕਾਂ ਨੂੰ ਦੱਸਣਾ ਚਾਹੋ ਹਾਂਜੀ ਦੱਸਣਾ ਚਾਹੁੰਦਾ ਜੀ ਮੈਂ ਅਸੀਂ ਪੂਲ ਦੇ ਜਿੱਦਾਂ ਕੋਨੇ ਤੇ ਖੜੇ ਸੀਗੇ ਹਾਂ ਤੇ ਪਿੱਛੇ ਪੂਲ ਸੀਗਾ ਤੇ ਉਹਦੇ ਪਿੱਛੇ ਅਸਮਾਨ ਤੇ ਉਹ ਉੱਤੇ ਸਲਿਪ ਕਰਕੇ ਗਏ ਬੰਦੇ ਉਹ ਉਸ ਵਿੱਚ ਵੜ ਗਏ ਪੂਲ ਦੇ ਤੇ ਉਹ ਕਈ ਸ਼ਾਟ ਐਸੇ ਹੁੰਦੇ ਅਜੇ ਤੱਕ ਯਾਦ ਰਹਿੰਦੇ ਸਾਨੂੰ ਅੱਛਾ ਤੇ ਉਹ ਕਿਉਂਕਿ ਛੋਟੀ ਜਿਹੀ ਜਗ੍ਹਾ ਸੀ ਉੱਥੇ ਖੜੇ ਹੋ ਕੇ ਡਾਂਸ ਕਰਨਾ ਸੀ ਓ ਤੇ ਉਹ ਡਾਂਸ ਹੋ ਨਹੀਂ ਰਿਹਾ ਸੀ ਇੱਕ ਦੋ ਇੱਟਾਂ ਦੀ ਸੀ ਬਸ ਬੜੀ ਅੱਛਾ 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 ਤੇ ਉਹ ਵੀ ਯਾਦ ਰਹੇਗਾ ਤੇ ਸਾਡ ਤਾਂ ਨਹੀਂ ਲੱਗੀ ਕਿ ਜ਼ਿਆਦਾ ਮਾਣੀ ਸੀਗਾ ਜਿਹੜਾ ਡਰੈਸ ਖਰਾਬ ਡਰੈਸ ਮੇਕਅਪ ਸਾਰਾ ਚੇਂਜ ਹੋ ਗਿਆ ਖਰਾਬ ਹੋ ਗਿਆ ਓਕੇ ਚਲੋ ਇਹ ਵੀ ਇੱਕ ਐਕਸਪੀਰੀਅੰਸ ਹੈ ਜੋ ਹਮੇਸ਼ਾ ਯਾਦ ਰਹੇਗਾ ਪੰਜਾਬੀ ਸਲੈਂਗਸ ਦੀ ਗੱਲ ਕੀਤੀ ਜਾਵੇ ਗੱਭਰੂ ਕੈਂਟ ਤੇ ਪਟੋਲਾ ਕੀ ਕਹੋਗੇ ਕਿਹੜਾ ਤੁਹਾਡਾ ਪੰਜਾਬੀ ਸਲੈਂਗ ਫੇਵਰਿਟ ਹੈਗਾ ਕੈਂਟ ਤਾਂ ਬਚਪਨ ਤੋਂ ਹੀ ਬੋਲ ਰਹੇ ਅੱਛਾ ਜਿਵੇਂ ਸ਼ਰਪੂਰੀ ਆ ਕੈਂਟ ਤੋਂ ਬੋਲਦੇ ਕਈ ਲੱਗਿਆ ਸੀ ਗੱਬੇ ਹੀ ਬਹੁਤ ਬੋਲਦੇ ਕਈ ਕਹਿੰਦੇ ਗੱਬੇ ਦਾ ਮਤਲਬ ਕੀ ਹੁੰਦਾ ਵਿਚਕਾਰ ਬੋਲੋ ਵਿਚਕਾਰੇ ਤਾਂ ਸਾਡੇ ਗੱਬੇ ਚੱਲਦਾ ਜੀ ਸ਼ਰਪੂਰ ਸ਼ੰਕਰ ਜੀ ਤੁਹਾਡੇ ਤੋਂ ਇੱਕ ਸਵਾਲ ਹੈ ਮੇਰਾ ਜਿਵੇਂ ਕਿ ਅੱਜ ਦਾ ਯੂਥ ਜਿਹੜਾ ਬਹੁਤ ਐਂਬੀਸ਼ੀਅਸ ਹੈ ਨਾ ਜਲਦੀ ਤੋਂ ਚਾਹੁੰਦੇ ਕਿ ਸ਼ਾਰਟਕਟ ਕੋਈ ਮਿਲ ਜਾਏ ਕੋਈ ਇਹਦਾ ਜਾਦੂ ਦੀ ਬੁੜੀਆ ਮਿਲ ਜਾਏ ਕਿ ਉਹ ਫੇਮਸ ਹੋ ਜਾਣ ਕਿਉਂਕਿ ਸਿੰਗਰ ਕਈ ਸਾਰੇ ਜਿਹੜਾ ਅੱਜ ਦਾ ਯੂਥ ਹੈ ਉਹ ਬਣਨਾ ਚਾਹੁੰਦੇ ਨੇ ਹਨਾ ਔਰ ਅੱਜ ਕੱਲ੍ਹ ਤਾਂ ਬਹੁਤ ਥੋੜਾ ਸੌਖਾ ਵੀ ਹੋ ਗਿਆ ਸੋਸ਼ਲ ਮੀਡੀਆ ਪਲੇਟਫਾਰਮਸ ਇੱਕ ਬਹੁਤ ਚੰਗਾ ਮਤਲਬ ਤੁਹਾਡੇ ਟਾਈਮ ਸ਼ਾਇਦ ਇੰਨਾ ਸੌਖਾ ਨਹੀਂ ਸੀਗਾ ਹੁਣ ਬਹੁਤ ਸੌਖਾ ਹੋ ਗਿਆ ਕਿਹਾ ਜਾ ਸਕਦਾ ਤੇ ਯੂਥ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਅੱਜ ਦਾ ਦੌਰ ਹੈ ਇਹਦੇ ਵਿੱਚ ਬਹੁਤ ਆਸਾਨ ਹੈ ਆਪਣੀ ਐਲਬਮ ਕੱਢਣਾ 10-15 ਸਾਲ ਪਹਿਲੇ ਮੋਬਾਈਲ ਤੇ ਗਾਣਾ ਤੇ ਬਹੁਤ ਆਸਾਨ ਹੈ ਤੁਸੀਂ ਆਪਣਾ ਗਾਣਾ ਬਣਾਓ ਯੂਟਿਊਬ ਤੇ ਪਾਓ ਅੱਗੇ ਪਰਮਾਤਮਾ ਮਿਹਰ ਕਰੇਗਾ ਚੱਲ ਜਾਏਗਾ ਥੋੜੀ ਐਡ ਕਰੋ ਸਿੰਗਰ ਹੈ ਜੇ ਉਹ ਵਰਸ ਜ਼ਿਆਦਾ ਰਿਆਜ਼ ਵਗੈਰਾ ਕਰਨ ਥੋੜੀ ਮਿਹਨਤ ਕਰਨ ਤੇ ਉਹ ਸਾਰੀ ਉਮਰ ਗਾ ਸਕਦੇ ਆ ਕਹਿੰਦੇ ਪੰਜਾਬ ਚ ਬਹੁਤ ਸਿੰਗਰ ਹੈ ਪਰ ਮੈਨੂੰ ਲੱਗਦਾ ਅਜੇ ਵੀ ਹੋਰ ਗਾ ਸਕਦੇ ਕਿਆ ਬਾਤ ਸਾਰੇ ਗਾ ਸਕਦੇ ਕਿਆ ਬਾਤ ਹੈ ਮਤਲਬ ਸਾਰੇ ਗਾ ਸਕਦੇ ਆ ਮੈਂ ਵੀ ਗਾ ਸਕਦੀ ਹਾਂ ਸੋ ਕੁੱਲ ਮਿਲਾ ਕੇ ਕਿਹਾ ਜਾ ਸਕਦਾ ਕਿ ਜੋ ਅੱਜ ਕੱਲ੍ਹ ਦਾ ਸੋਸ਼ਲ ਮੀਡੀਆ ਪਲੇਟਫਾਰਮ ਹੈ ਬਹੁਤ ਚੰਗਾ ਪਲੇਟਫਾਰਮ ਹੈ ਹਰ ਇੱਕ ਖਾਸ ਤੌਰ ਤੇ ਯੂਥ ਦੇ ਲਈ ਜੋ ਕਿ ਅੱਗੇ ਵੱਧ ਕੇ ਆਉਣਾ ਚਾਹੁੰਦੇ ਨੇ ਔਰ ਜ਼ਿਆਦਾ ਉਹਦੇ ਸਪੈਂਡ ਵੀ ਨਹੀਂ ਕਰਨਾ ਪਏਗਾ ਔਰ ਯੂ ਨੋ ਇੱਕ ਬਹੁਤ ਅੱਛਾ ਆਪਸ਼ਨ ਵੀ ਹੈ ਆਪਣੇ ਆਪ ਨੂੰ ਯੂ ਨੋ ਆਪਣੀ ਜੋ ਫੀਲਡ ਤੁਸੀਂ ਮਾਹਿਰ ਹੋ ਦਿਖਾਉਣ ਦੇ ਲਈ ਕਿਉਂਕਿ ਇਨਫਲੂਐਂਸਰ ਵੀ ਬਹੁਤ ਆਗੇ ਨੇ ਹੁਣ ਆਪਾਂ ਦੇਖ ਰਹੇ ਹਾਂ ਕਿ ਹਰ ਕੋਈ ਹਰ ਦੂਜੇ ਘਰ 'ਚ ਇੱਕ ਇਨਫਲੂਐਂਸਰ ਤੁਹਾਨੂੰ ਮਿਲ ਜਾਏਗਾ ਜੋ ਕਿ ਵੀਡੀਓਜ਼ ਆਪਣੀ ਪਾ ਰਿਹਾ ਔਰ ਕ੍ਰੀਏਟੀਵਿਟੀ ਬਹੁਤ ਜ਼ਿਆਦਾ ਕਹਿ ਸਕਦੇ ਹਾਂ ਅੱਜ ਕੱਲ੍ਹ ਦੇ ਸਟੂਡੈਂਟਸ ਹੈਗੀ ਹੈ ਨਹੀਂ ਜਿੰਨੀ ਅਸੀਂ ਕ੍ਰੀਏਟੀਵਿਟੀ ਕਰਾਂਗੇ ਉਨੇ ਅਸੀਂ ਠੀਕ ਰਵਾਂਗੇ ਕਿਉਂਕਿ ਜਿਹੜਾ ਸਾਡੀ ਦੇਸ਼ ਦੀ ਕਹਿੰਦੇ ਮੇਨ ਪ੍ਰੋਬਲਮ ਹੈ ਸਾਡੀ ਬੇਰੋਜ਼ਗਾਰੀ ਤੁਸੀਂ ਜਦੋਂ ਬਾਰ ਬਾਰ ਆਪਣੇ ਪਾਓਗੇ ਵੀਡੀਓ ਤੁਹਾਨੂੰ ਕੋਈ ਨਾ ਕੋਈ ਕੰਮ ਜ਼ਰੂਰ ਮਿਲ ਜਾਏਗਾ ਸੋ ਕ੍ਰੀਏਟੀਵਿਟੀ ਹੋਣਾ ਬਹੁਤ ਜ਼ਰੂਰੀ ਹੈ ਬਹੁਤ ਚੰਗੀ ਗੱਲ ਸ਼ੰਕਰ ਸਾਨੀ ਜੀ ਨੇ ਕਹੀ ਹੈ ਸ਼ੰਕਰ ਜੀ ਸੰਡੇ ਦਾ ਦਿਨ ਇੱਕ ਅਜਿਹਾ ਹੁੰਦਾ ਨਾ ਜਿੱਦਣ ਮੇਰਾ ਕੋਈ ਕੰਮ ਕਰਨ ਨੂੰ ਦਿਲ ਨਹੀਂ ਕਰਦਾ ਮਨ ਕਰਦਾ ਬਸ ਆਰਾਮ ਨਾਲ ਬੈਠੀ ਰਹੂੰ ਲੇਕਿਨ ਉਹੀ ਦਿਨ ਅਜਿਹਾ ਹੁੰਦਾ ਹੈ ਮਤਲਬ ਮੇਰੀ ਕਿਸਮਤ ਮੇਰਾ ਬੈਡ ਲੱਕ ਇੰਨਾ ਖਰਾਬ ਹੈ ਕਿ ਉਸ ਦਿਨ ਮੈਨੂੰ ਸਾਰੇ ਕੰਮ ਕਰਨੇ ਪੈਂਦੇ ਆ ਹੁਣ ਕੀ ਕਰੀਏ ਲੇਕਿਨ ਜਿਹੜਾ ਤੁਹਾਡਾ ਸੰਡੇ ਹੈ ਨਾ ਉਹ ਬਹੁਤ ਚੰਗਾ ਬੀਤਦਾ ਜਿਹੜਾ ਸੰਡੇ ਚੌਂਗ ਹੈ ਨਾ ਉਹ ਵੀ ਬਹੁਤ ਚੰਗਾ ਹੈ ਨੱਚਦੀ ਫਿਰੇ ਨੀ ਤੂੰ ਟੱਪਦੀ ਫਿਰੇ ਅਸੀਂ ਦਿਲ ਲਾਈ ਬੈਠੇ ਆ ਤੂੰ ਸੁਣੇ ਨਾ ਹੁਣ ਸੰਡੇ ਵਾਲਾ ਦਿਨ ਸਾਰੀ ਦੁਨੀਆ ਦੇ ਲਈ ਸਾਨੂੰ ਛੁੱਟੀ ਨਾ ਮਿਲੀ ਤੇਰੀ ਯਾਦ ਤੋਂ ਕੁੜੇ ਹੁਣ ਸੰਡੇ ਵਾਲਾ ਦਿਨ ਸਾਰੀ ਦੁਨੀਆ ਦੇ ਲਈ ਸਾਨੂੰ ਛੁੱਟੀ ਨਾ ਮਿਲੀ ਤੇਰੀ ਯਾਦ ਤੋਂ ਕੁੜੇ ਕਿਆ ਬਾਤ ਹੈ ਕਿਆ ਬਾਤ ਥੈਂਕ ਯੂ ਤੋ ਸ਼ੰਕਰ ਸਾਨੀ ਜੀ ਤੁਸੀਂ ਸਿੰਗਰ ਨਾ ਹੁੰਦੇ ਤਾਂ ਕੀ ਹੁੰਦੇ ਸਿੰਗਰ ਉਹਨਾਂ ਦੇ ਮਾਲੀ ਹੁੰਦਾ ਜੀ ਮੈਨੂੰ ਮਾਲੀ ਮੈਨੂੰ ਬਹੁਤ ਸ਼ੌਕ ਹੈ ਗਾਰਡਨਿੰਗ ਕਰਨ ਦਾ ਅਰੇ ਵਾਹ ਜਦ ਕਿ ਦਿੱਲੀ ਦੀ ਹਵਾ ਬੜੀ ਖਰਾਬ ਹੈ ਫਿਰ ਵੀ ਮੈਂ ਕੋਸ਼ਿਸ਼ ਕਰਦਾ ਕਿ ਕਮ ਸੇ ਕਮ ਸਾਡੇ ਆਸ-ਪਾਸ ਦੇ ਏਰੀਆ ਜਿੰਨਾ ਉੱਥੇ ਤਾਂ ਹਵਾ ਆਉਂਦੀ ਰਹੇ ਵਧੀਆ ਕੀ ਬਾਤ ਹੈ ਸੋ ਕਿਹਾ ਜਾ ਸਕਦਾ ਕਿ ਦਿੱਲੀ ਸਿਟੀ ਨੂੰ ਕਲੀਨ ਸਿਟੀ ਗ੍ਰੀਨ ਸਿਟੀ ਬਣਾਉਣ ਸ਼ੰਕਰ ਸਾਨੀ ਜੀ ਦਾ ਬਹੁਤ ਵੱਡਾ ਹੱਥ ਹੈਗਾ ਗੱਲ ਕੀਤੀ ਜਾਏ ਅਗਰ ਸ਼ੰਕਰ ਸਾਨੀ ਜੀ ਦੀ ਜ਼ਿੰਦਗੀ 'ਚ ਕਿਹੜਾ ਇੱਕ ਬਹੁਤ ਪਿਆਰਾ ਜਿਹਾ ਸ਼ਖਸ ਹੈ ਪਿਆਰਾ ਸ਼ਖਸ ਮੇਰੀ ਵਾਈਫ ਹੈ ਜੀ ਏਂਜਲ ਨਾਮ ਹੈ ਉਹਨਾਂ ਦਾ ਅਰੇ ਵਾਹ ਬਹੁਤ ਹੀ ਸਪੋਰਟ ਰਹਿੰਦੀ ਉਹਨਾਂ ਦੀ ਸੰਗੀਤ ਵਿੱਚ ਵੀ ਅੱਛਾ ਤੇ ਨੁਕਸ ਵੀ ਬਹੁਤ ਕੱਢਦੇ ਗਾਣੇ ਉਹ ਵੀ ਸਿੰਗਿੰਗ ਕਰਦੇ ਆ ਨਹੀਂ ਉਹ ਕੁਝ ਨਹੀਂ ਕਰਦੇ ਜੀ ਉਹ ਸਿਰਫ ਨੁਕਸ ਕਰਦੇ ਚਲੋ ਅੱਛਾ ਹੈ ਕੋਈ ਨੁਕਸ ਕੱਢਣ ਵਾਲਾ ਵੀ ਹੋਣਾ ਚਾਹੀਦਾ ਤਾਂ ਹੀ ਤਾਂ ਪਰਫੈਕਟ ਹੋ ਗਿਆ ਓਕੇ ਸੋ ਉਹ ਪਿਆਰੇ ਉਹ ਹੈਗੇ ਆ ਤੇ ਅ ਪਿਆਰਾ ਜਿਹਾ ਸੌਂਗ ਹੋ ਜਾਏ ਜੋ ਕਿ ਤੁਸੀਂ ਆਪਣੀ ਵਾਈਫ ਨੂੰ ਡੈਡੀਕੇਟ ਕਰਨਾ ਚਾਹੁੰਦੇ ਹੋ ਗੰਦਲ ਵਰਗੀ ਕੁੜੀ ਤੇ ਗੰਦਲਾਂ ਤੋੜਦੀ ਫਿਰੇ ਮਹਿੰਦੀ ਵਾਲੇ ਹੱਥ ਸੋਹਣੀ ਨੱਕ ਵਿੱਚ ਨੱਤ
ਮਹਿੰਦੀ ਵਾਲੇ ਹੱਥ ਸੋਹਣੀ ਨੱਕ ਵਿੱਚ ਨੱਤ ਮਾਹੀ ਪੱਠਿਆਂ ਨੂੰ ਆਉਣ ਆਉਣ ਲੋੜਦੀ ਫਿਰੇ ਚੰਨ ਤੋੜਦੀ ਫਿਰੇ ਗੰਦਲ ਵਰਗੀ ਕੁੜੀ ਤੇ ਗੰਦਲਾਂ ਤੇ ਗੰਦਲਾਂ ਤੇ ਗੰਦਲਾਂ ਤੋੜਦੀ ਫਿਰੇ ਕਿਆ ਬਾਤ ਹੈ ਕਿਆ ਬਾਤ ਹੈ amazing voice amazing presentation aur tusi hamesha edi muskurande reho hasde reho te vasde reho so mera ek sawal eh vi hai ki jive tuhadi life ch tuhadi wife di bahut importance hai maapyo di bahut importance hundi hai unna da vi bahut vada support hunda hai agar koi bachcha successful hunda hai na to ohde piche parents da sab to vada support hunda hai hai na so parents de layi maape tuhada ek song aaya siga bahut hi pyara song siga haan ji oh sun ke mainu lagda kaafi bacche kyunki kisi na kisi karan na kai baar बच्चे अलग हो जाते हैं तो पहली बार जो मेरी पहली कैसेट आई सी मछली आए हुए मुंडा छा गया नाम से उसका कॉलेज से गए तो मेरे मदर ने चोरी अपने चूड़ियां बेच के उन्हें पैसे दिते से तो डैडी ने दस्या नहीं उन्होंने तो वो पहले जो मैं बारहवीं तो बाद गया सी बारहवीं मदर ने अपने पहली एल्बम कटवाई सी अरे वाह वेरी स्वीट तो फिर डैडी ने पता लगा उन्होंने बड़ा क्या उन्होंने किया उन्होंने कह ही देते मैं बाबुल दा छड तिया ने उड जाना है वेड़ा बाबुल दा छड तिया ने उड जाना है मानू कौन संभालू जे पुत भी तुर जान गए मापे कौन संभालू जे पुत भी तुर जान गए जोड़ी ही चक जमाना करे सलामा गद्दिया नू ए मोती चूर दे लड्डू इक सट ते पुर जान गए मानू कौन संभालू बापू नू कौन संभालू ब्यूटीफुल ब्यूटीफुल कमाल दा सॉन्ग कमाल दे लिरिक्स वैसे एक गल है कि शंकर सानी जी दे हर गीत च ना एक ब्यूटीफुल मैसेज हुंदा है और बच्चियां लई एक ब्यूटीफुल मैसेज है कि मां-बाप नू छोड़ो नहीं उन्हां दे नाल रहो हर कदम ते जिवें उन्हां ने तुहाडा साथ दित्ता है तुसीं वी उन्हां दा साथ दो तो शंकर सानी जी इस सॉन्ग दे लई तां असीं तुहानू बहुत बहुत बेस्ट विशेस दिंदे हां टोरंटो दीआं रोडां वी होप कि तुहाडा इह सॉन्ग हर सॉन्ग दी तरह सुपर डुपर हिट साबित हो क्योंकि तुसी हर जॉनर दा म्यूजिक तुसी पॉप सिंगर भी हो और तुसी यू नो सैड सॉन्ग्स भी गाए ने तुसी स्पिरिचुअल म्यूजिक भी गांदे हो आई मस्ट ऐड और बहुत कमाल दे तुहाडे हर एक भजन हुंदे ने है ना गजल्स भी गांदे हो तो तुसी हर जॉनर दा म्यूजिक गांदे हो सो आपा यही होप करदे हां कि तुहाडा ए सॉन्ग भी सुपर डुपर हिट साबित हो टोरंटो दीआं रोडां तुसी फुल ऑन सपोर्ट करो ते हुण जांदे जांदे एक ब्यूटीफुल म्यूजिकल मैसेज साडे तमाम पीटीसी पंजाबी दे दर्शकां दे जब कोई मंजिल ना मिले जब कोई साथी ना मिले जब कोई रास्ता ना मिले कोई आशा ना रहे तो रखना तू यकीन इस बात पे एक दिन पूरी होगी मन की सारी मुरादें एक दिन पूरे होंगे सब सपने सब इरादे क्या बात है अमेजिंग बहुत ही ब्यूटीफुल मैसेज सारे तमाम दर्शकों के लिए शंकर सानी जी तो आने गल करके बहुत बहुत चंगा लग गया एंड वी विश यू कि थोड़ा ए सॉन्ग भी हर सॉन्ग वा सुपर डुपर हिट साबित है थैंक यू सत श्री अकाल जी